ਟਿੱਬਿਆਂ ਦਾ ਉਹ ਪੁੱਤ ਸੀ ਜਿਸ ਦੇ ਨਾਮ ਦਾ ਬੰਬੀਹਾ ਬੋਲਦਾ ਸੀ। ਲੈਵਲ ਸੀ ਉਹਦਾ ਸੋ ਹਾਈ, ਡਾਲਰਾਂ ਵਾਂਗ ਉਹਦਾ ਨਾਂ ਚੱਲਦਾ ਸੀ। ਵੈਲ, ਅਸੀਂ ਗੱਲ ਕਰ ਰਹੇ ਹਾਂ ਲੈਜੈਂਡ ਸ਼ੁਭਦੀਪ ਸਿੰਘ ਸਿੱਧੂ ਉਰਫ ਸਿੱਧੂ ਮੂਸੇਵਾਲਾ ਦੀ। ਅੱਜ ਉਹਨਾਂ ਦੇ ਜਨਮ ਦਿਨ ਤੇ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਮੂਸੇਵਾਲਾ ਦੇ ਕੁਝ ਸੁਨੇ ਅਣਸੁਨੇ ਕਿੱਸੇ। ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਸਿੱਧੂ ਆਪਣੇ ਪਿੰਡ ਤੇ ਆਪਣੇ ਮਾਤਾ ਪਿਤਾ ਨੂੰ ਕਾਫੀ ਪਿਆਰ ਕਰਦੇ ਸੀ, ਇਸੀ ਲਈ ਤਾਂ ਉਹਨਾਂ ਨੇ ਆਪਣੇ ਨਾਮ ਦੇ ਪਿੱਛੇ ਆਪਣੇ ਪਿੰਡ ਦਾ ਨਾਮ ਜੋੜਿਆ। ਸਿੱਧੂ ਮੂਸੇਵਾਲਾ ਨੇ ਸਾਲ 2016 ਵਿੱਚ ਆਪਣਾ ਕਰੀਅਰ ਲਿਰਿਸਿਸਟ ਦੇ ਤੌਰ ਤੇ ਸਟਾਰਟ ਕੀਤਾ। ਇਹਨਾਂ ਦਾ ਪਹਿਲਾ ਗਾਣਾ ਲਾਇਸੈਂਸ ਸਾਲ 2016 ਵਿੱਚ ਰਿਲੀਜ਼ ਹੋਇਆ। ਇਸ ਗਾਣੇ ਦੇ ਲਿਰਿਕਸ ਸਿੱਧੂ ਨੇ ਲਿਖੇ ਸੀ ਔਰ ਗਾਣੇ ਦੇ ਸਿੰਗਰ ਸਨ ਨਿੰਜਾ, ਔਰ ਇਹ ਸੌਂਗ ਸੁਪਰ ਹਿੱਟ ਹੋਇਆ ਸੀ। ਇਸ ਤੋਂ ਬਾਅਦ ਸਿੱਧੂ ਨੇ ਖੁਦ ਹੀ ਗਾਣੇ ਲਿਖਣੇ ਔਰ ਗਾਣੇ ਸ਼ੁਰੂ ਕਰ ਦਿੱਤੇ। ਸਿੱਧੂ ਮੂਸੇਵਾਲਾ ਦੇ 10 ਲਿਖੇ ਹੋਏ ਗਾਣੇ ਰਿਲੀਜ਼ ਹੋਣ ਤੋਂ ਪਹਿਲਾਂ ਹੀ ਚੋਰੀ ਕਰਕੇ ਇੰਟਰਨੈਟ ਤੇ ਅਪਲੋਡ ਕਰ ਦਿੱਤੇ ਗਏ। ਇਹਨਾਂ ਦੇ ਗਾਣੇ ਇਹਨਾਂ ਦੇ ਦੁਸ਼ਮਣਾਂ ਨੇ ਇਹਨਾਂ ਦਾ ਲੈਪਟਾਪ ਹੈਕ ਕਰਕੇ ਚੋਰੀ ਕੀਤੇ ਸੀ, ਮਗਰ ਇਸਦਾ ਫਾਇਦਾ ਸਿੱਧੂ ਨੂੰ ਹੀ ਹੋਇਆ ਸੀ। ਸਿੱਧੂ ਨੇ ਆਪਣੀ ਮਿਹਨਤ ਸਦਕਾ ਆਪਣੇ ਪਿੰਡ ਔਰ ਆਪਣੇ ਮਾਪਿਓ ਦਾ ਨਾਮ ਰੌਸ਼ਨ ਕੀਤਾ ਹੈ। ਇਹਨਾਂ ਦੇ ਫੈਨਸ ਇਹਨਾਂ ਦੇ ਗਾਣਿਆਂ ਦੇ ਨਾਲ ਆਪਣਾ ਕਨੈਕਸ਼ਨ ਫੀਲ ਕਰਦੇ ਨੇ, ਸਪੈਸ਼ਲੀ ਉਹ ਯੰਗਸਟਰਸ ਜਿਨ੍ਹਾਂ ਦੀ ਸੋਚ ਸਿੱਧੂ ਦੀ ਤਰ੍ਹਾਂ ਹੀ ਹੈ। ਇਸ ਤੋਂ ਇਲਾਵਾ ਸਿੱਧੂ ਨੇ ਆਪਣੇ ਮੂਸਾ ਪਿੰਡ ਵਿੱਚ ਵੀ ਕਈ ਕੰਮ ਕਰਵਾਏ ਨੇ, ਜਿਸ ਵਜ੍ਹਾ ਨਾਲ ਸਾਰਿਆਂ ਨੂੰ ਸਿੱਧੂ ਤੇ ਪ੍ਰਾਊਡ ਹੈ। ਮਗਰ ਅਫਸੋਸ, ਇਹ ਕਲਾਕਾਰ ਛੋਟੀ ਉਮਰੇ ਹੀ ਸਭ ਨੂੰ ਅਲਵਿਦਾ ਆਖ ਗਿਆ, ਜਿਸ ਦੀ ਕਲਪਨਾ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਕੀਤੀ ਹੋਵੇਗੀ। ਸਿੱਧੂ ਹਮੇਸ਼ਾ ਆਪਣੇ ਗਾਣਿਆਂ ਰਾਹੀਂ ਲੋਕਾਂ ਦੇ ਦਿਲਾਂ ਵਿੱਚ ਜ਼ਿੰਦਾ ਰਹੇਗਾ।